ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲੱਡਵਾਲ, ਜਿੱਥੇ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਆਪਣੀ ਜੇਬ ਢਿੱਲੀ ਕਰਨੀ ਪੈ ਸਕਦੀ ਹੈ। ਜੀ ਹਾਂ, ਇਸ ਟੋਲ ਪਲਾਜ਼ਾ 'ਤੇ 215 ਰੁਪਏ ਦੀ ਜਗ੍ਹਾ ਹੁਣ 220 ਰੁਪਏ ਭਰਨੇ ਪੈ ਸਕਦੇ ਨੇ। ਇਸ ਦੇ ਨਾਲ ਨਾਲ ਗੱਲ ਕਰੀਏ ਤਾਂ ਜਿਹੜੇ ਪਾਸ ਹੈਗੇ ਨੇ ਉਹਨਾਂ ਦੇ ਜਿਹੜਾ ਰੇਟਾਂ ਦੇ ਵਿੱਚ ਵੀ ਜਿਹੜਾ ਵਾਧਾ ਕਰ ਦਿੱਤਾ ਗਿਆ, ਉਹ ਵੀ ਰੇਟ ਜਿਹੜੇ ਹੈਗੇ ਨੇ, ਅਗਰ ਗੱਲ ਕਰੀਏ 300 ਦੀ ਜਗ੍ਹਾ ਉਸਦਾ ਵੀ ਰੇਟ ਜਿਹੜਾ ਵਧਾ ਦਿੱਤਾ ਗਿਆ ਹੈ, ਤਾਂ ਦੱਸਿਆ ਜਾ ਰਿਹਾ ਕਿ ਉਸਦਾ ਵੀ ਜਿਹੜਾ ਰੇਟ 400 ਰੁਪਏ ਕਰ ਦਿੱਤਾ ਗਿਆ। ਤਾਂ ਇਹ ਵੀ ਜਾਣਾਂਗੇ ਜਿਹੜੇ ਇੱਥੋਂ ਦੇ ਟੋਲ ਦੇ ਪ੍ਰਬੰਧਕ ਹੈਗੇ ਉਹਨਾਂ ਕੋਲੋਂ ਜਾਣਾਂਗੇ ਕਿ ਆਖਿਰ ਕਿੰਨੇ ਜਿਹੜੇ ਰੇਟਾਂ ਦੇ ਵਿੱਚ ਇਜ਼ਾਫਾ ਹੋਇਆ ਔਰ ਕਮਰਸ਼ੀਅਲ ਗੱਡੀਆਂ ਦਾ ਜਿਹੜਾ ਕੀ ਰੇਟ ਹੈਗਾ, ਕਿਉਂਕਿ ਰੇਟ ਲਿਸਟ ਜੋ ਹੈ ਉਹ ਨਵੀਂ ਬੀਤੀ ਰਾਤ ਤੋਂ ਉਹਨਾਂ ਦੇ ਵੱਲੋਂ ਜਿਹੜੀ ਜਾਰੀ ਕਰ ਦਿੱਤੀ ਗਈ ਹੈ। ਤਾਂ ਇਸ ਦੇ ਵਿਚਾਲੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਕਿੰਨਾ ਜਿਹੜਾ ਰੇਟਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ। ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ? ਮੇਰਾ ਨਾਮ ਬਜਿੱਤਰ ਸਿੰਘ ਜੀ। ਬਜਿੱਤਰ ਜੀ, ਕੀ ਡੈਜੀਗਨੇਸ਼ਨ ਹੈ ਤੁਹਾਡੀ? ਮੈਂ ਲੋਕਲ ਮੈਨੇਜਰ ਹਾਂ ਸਰ, ਇੱਥੇ ਲੋਕਲ ਸਰ। ਕਿੰਨਾ ਕੁ ਰੇਟ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ? ਸਰ, ਇੱਥੇ 3-5% ਦਾ ਵਾਧਾ ਹੋਇਆ NHL ਨੂੰ ਜੀ। ਹਾਂਜੀ, ਅਗਰ ਗੱਲ ਕਰੀਏ ਤਾਂ ਜਿਹੜੀ ਨੋਰਮਲ ਗੱਡੀ ਆ ਉਹਦਾ ਪਹਿਲਾਂ ਰੇਟ ਕਿੰਨਾ ਸੀ, ਹੁਣ ਕਿੰਨਾ? ਉਹਦਾ ਸਰ ਪਹਿਲਾਂ ਸਿੰਗਲ 215 ਰੁਪਏ ਸੀਗਾ ਜੀ, ਅਤੇ ਆਪਣਾ 225 ਰੁਪਏ, ਜੋ 220 ਰੁਪਏ ਹੋ ਗਿਆ ਜੀ। ਠੀਕ ਹੈ, ਤੁਸੀਂ ਦੇਖ ਸਕਦੇ 220 ਅਤੇ ਪਲੱਸ 330 ਰੁਪਏ ਅਪਡਾਊਨ ਦਾ ਹੋ ਗਿਆ ਜੀ। 355 ਰੁਪਏ ਹੈਗਾ LCV ਦਾ ਅਤੇ 535 ਰੁਪਏ ਅਪਡਾਊਨ ਜੀ, ਇੱਥੇ 745 ਰੁਪਏ ਅਤੇ 1100, ਯਾਨੀ ਕਿ ਉਹ 5% ਦਾ ਵਾਧਾ ਹੋਇਆ ਕੁੱਲ ਮਿਲਾ ਕੇ। ਕਿਹਾ ਜਾ ਸਕਦਾ ਲੋਕਾਂ ਦੀ ਜੇਬ 'ਤੇ ਅਸਰ ਹੈ? ਨਹੀਂ ਸਰ, ਲੋਕਾਂ ਦੀ ਜੇਬ 'ਤੇ ਰਹੇ ਤਾਂ ਹੁਣ ਸਰਕਾਰ ਦੀ ਗਾਈਡਲਾਈਨ ਹੈ ਜੀ, ਜੋ ਸਰਕਾਰ ਨੇ ਕਹਿਣਾ ਅਸੀਂ ਤਾਂ ਉਹੀ ਮੰਨਣਾ ਜੀ। ਠੀਕ ਹੈ, ਅਸੀਂ ਤਾਂ ਅੱਗੋਂ ਜੋਬ ਕਰਦੇ ਹਾਂ, ਠੀਕ ਹੈ, ਅਸੀਂ ਉਸ ਅਕੋਰਡਿੰਗ ਚੱਲਣਾ ਜੀ। ਇੱਕ ਪਾਸ ਨੂੰ ਲੈ ਕੇ ਕਾਫੀ ਇਸ਼ੂਜ਼ ਰਹਿੰਦੇ ਨੇ ਕਿ ਲੋਕਲ ਜਿਹੜੇ ਪਾਸ ਆ ਉਹਨਾਂ ਦੇ ਵੀ ਰੇਟਾਂ ਦੇ ਵਿੱਚ ਵਾਧਾ? ਪਾਸ ਸਰ 20 ਕਿਲੋਮੀਟਰ ਤੱਕ ਬਣਦਾ, ਜੋ 330 ਰੁਪਏ ਦਾ ਸੀ ਉਹ ਹੁਣ 340 ਰੁਪਏ ਦਾ ਹੋ ਗਿਆ ਜੀ। ਹਾਂਜੀ, 340 ਦਾ। ਹਾਂਜੀ, ਆਹ ਨੀਚੇ ਦਿੱਤਾ ਵੀ ਪਾਸ 20 ਕਿਲੋਮੀਟਰ, ਅਤੇ ਜਿਨ੍ਹਾਂ ਦੇ ਪਾਸ ਪਹਿਲਾਂ ਬਣੇ ਹੋਏ ਆ ਉਹ ਉਸੇ ਰੇਟ 'ਤੇ ਚੱਲਣਗੇ? ਪਾਸ ਸਰ ਕੰਟੀਨਿਊ ਚੱਲ ਰਹੇ ਆ, ਬਸ ਦੂਜੇ ਪਾਸ ਬੰਦ ਕਰ ਦਿੱਤੇ ਕਮਰਸ਼ੀਅਲ, ਅੱਗੋਂ ਜਿਹੜੇ ਨਵੇਂ ਨਹੀਂ ਬਣ ਰਹੇ, ਠੀਕ ਹੈ, ਉਹ NHA ਨੇ ਬੰਦ ਕਰ ਦਿੱਤੇ ਪਿੱਛੋਂ। ਸੋ ਇਹ ਕਿਹਾ ਜਾ ਸਕਦਾ ਕਿ ਬੀਤੀ ਰਾਤ ਤੋਂ ਜਿਹੜੇ ਰੇਟਾਂ ਦੇ ਵਿੱਚ ਇਜ਼ਾਫਾ ਹੋਇਆ ਤਾਂ ਜਿਹੜਾ 5% ਦਾ, 3-5% ਦਾ ਕਿਹਾ ਜਾ ਰਿਹਾ ਕਿ ਵਾਧਾ ਹੋਇਆ। ਸੋ ਤਸਵੀਰਾਂ ਵੀ ਦਿਖਾ ਦਈਏ ਕਿ ਹਰ ਇੱਕ ਟੋਲ ਬੂਥ ਦੇ ਉੱਤੇ ਜਿਹੜਾ ਇੱਕ ਪੋਸਟਰ ਹੈ ਉਹ ਲਗਾ ਦਿੱਤਾ ਗਿਆ, ਤਾਂ ਲੋਕ ਵੀ ਕਿਤੇ ਨਾ ਕਿਤੇ ਜਿਹੜਾ ਟੋਲ ਇੱਥੋਂ ਅਦਾ ਕਰਕੇ ਜਾ ਰਹੇ ਨੇ, ਪਰ ਉਹਨਾਂ ਨੂੰ ਜਿਹੜਾ 5% ਦਾ ਜਿਹੜਾ ਵਾਧਾ ਕਰਨਾ ਪਵੇਗਾ। ਤਾਂ ਗੱਲਬਾਤ ਵੀ ਕਰਾਂਗੇ ਸਰ, ਟੋਲ ਦੇ ਵਿੱਚ ਵਾਧਾ ਕਰ ਦਿੱਤਾ ਗਿਆ 5%, ਹੁਣ ਕੀ ਤਾਂ ਮੈਨੂੰ ਤਾਂ ਪਤਾ ਨਹੀਂ, ਰਾਤ ਤੋਂ ਹੋ ਗਿਆ ਜੀ? ਇਹ ਤਾਂ ਮਾੜਾ ਹੀ ਕਰਦੇ ਪਏ ਜੀ, ਦਿਨੋਂ ਦਿਨ ਹਰ ਮਹੀਨੇ ਵਧਾ ਦਿੰਦੇ ਆ ਜੀ, ਇਹ ਤਾਂ ਸਰ ਬਹੁਤ ਮਾੜਾ ਕਰਦੇ, ਇਹਨਾਂ ਤਾਂ ਬਹੁਤ ਜ਼ਿਆਦਾ ਔਖਾ, ਪਹਿਲਾਂ ਕੰਮ ਤਾਂ ਮਿਲ ਨਹੀਂ ਰਿਹਾ ਜੀ, ਉੱਤੋਂ ਟੋਲ ਵਧੀ ਜਾਂਦੇ ਆ ਜੀ, ਇਹ ਤਾਂ ਸਰਕਾਰਾਂ ਮਾੜਾ ਹੀ ਕਰਦੀਆਂ। ਸੋ ਲੋਕ ਵੀ ਕਿਤੇ ਨਾ ਕਿਤੇ ਪਰੇਸ਼ਾਨ ਨੇ, ਅੱਗੇ ਵੀ ਜਿਹੜਾ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਆਮ ਤੌਰ 'ਤੇ ਦੇਖਿਆ ਜਾਂਦਾ ਕਿ ਇਸ ਲੱਡੋਵਾਲ ਟੋਲ ਪਲਾਜ਼ਾ 'ਤੇ ਜਿਹੜੇ ਲੋਕ ਨੇ ਉਹ ਸਫ਼ਰ ਕਰਦੇ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਟੋਲ ਵਾਧੂ ਦੇ ਕੇ ਜਾਣਾ ਪੈ ਰਿਹਾ। ਤਾਂ ਲੋਕਾਂ ਦੇ ਨਾਲ ਵੀ ਜਿਹੜੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੀ ਕਿ ਆਖਿਰ ਉਹ ਕਿਸ ਤਰੀਕੇ ਦੇ ਨਾਲ ਦੇਖਦੇ ਨੇ, ਕਿਉਂਕਿ ਲਗਾਤਾਰ ਅਗਰ ਗੱਲ ਕਰੀਏ ਸਾਲ ਦੇ ਵਿੱਚ ਜਿਹੜਾ ਤੀਸਰੀ ਵਾਰ ਜਿਹੜਾ ਵਾਧਾ ਕੀਤਾ ਗਿਆ, ਤਾਂ ਜਿਹੜੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਟੋਲ ਦੇ ਵਿੱਚ ਵਾਧਾ ਕਰ ਦਿੱਤਾ ਗਿਆ 5%, ਕਿਵੇਂ ਦੇਖਦੇ ਹੋ? ਸਰ, ਹੈ ਤਾਂ ਮਾੜੀ ਹੋਈ ਹੈ ਜੀ, ਜੀ ਅੱਗੇ ਵੀ ਮਹਿੰਗਾ ਸੀ, ਹੁਣ ਇਹਨਾਂ ਨੇ ਫਿਰ ਰੇਟ ਵਧਾ ਦਿੱਤੇ ਜੀ। ਸਾਲ ਦੇ ਵਿੱਚ ਤੀਸਰੀ ਵਾਰ ਵਾਧਾ ਕਰਤਾ, ਅਤੇ ਅਸੀਂ ਤਾਂ ਚਲੋ ਹੁਣ ਡੇਲੀ ਦਾ ਆਉਣਾ ਜਾਣਾ ਜੀ, ਸਾਨੂੰ ਤਾਂ ਆਪ ਔਖਾ ਹੋਇਆ ਜੀ, ਜਿੰਨਾ ਕਿ ਇਹਨਾਂ ਨੇ ਟੂਲ ਵਧਾਇਆ ਜੀ, ਹਰ ਵਾਰੀ ਟੂਲ ਵਧਾ ਦਿੰਦੇ ਨੇ ਜੀ, ਬਾਕੀ ਚਲੋ ਸਰ ਇਹਨਾਂ ਦੀ ਮਰਜ਼ੀ ਆ ਜੀ, ਗੌਰਮੈਂਟ ਆ ਜੀ। ਸੋ ਸਾਫ਼ ਤੌਰ 'ਤੇ ਲੋਕ ਵੀ ਕਿਤੇ ਨਾ ਕਿਤੇ ਇਹ ਜ਼ਰੂਰ ਮਹਿਸੂਸ ਕਰ ਰਹੇ ਨੇ ਕਿ ਜੋ ਟੋਲ ਦੇ ਵਿੱਚ ਰੇਟ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਹਰ ਸਾਲ ਜਿਹੜਾ ਉਹਨਾਂ ਦੇ ਵੱਲੋਂ ਵਾਧਾ ਕੀਤਾ ਜਾਂਦਾ, ਪਰ ਕਿਤੇ ਨਾ ਕਿਤੇ ਅਸੰਤੁਸ਼ਟ ਨੇ ਲੋਕ। ਉਹਨਾਂ ਦਾ ਕਹਿਣਾ ਹੈ ਕਿ ਇੰਨਾ ਰੇਟ ਜਿਹੜਾ ਉਹ ਨਹੀਂ ਵਧਾਉਣਾ ਚਾਹੀਦਾ, ਕਿਉਂਕਿ ਕੰਮਕਾਰ ਪਹਿਲਾਂ ਨਹੀਂ ਹੈ, ਤਾਂ ਇਸੇ 'ਤੇ ਚੱਲਦਾ ਜਿਹੜੇ ਲਗਾਤਾਰ
ਟੋਲ ਦੇ ਰੇਟਾਂ ਦੇ ਵਿੱਚ ਵਾਧਾ ਹੋ ਰਿਹਾ ਹੈ। ਲੁਧਿਆਣਾ ਤੋਂ ਰਜਿੰਦਰ ਅਰੋੜਾ, ਨਿਊਜ਼ 18 ਪੰਜਾਬ।